नाभा के इतिहास गुरुद्वारा श्री बाबा जयपाल सिंह घोड़ावाला विखे बीबी जगीर कौर विशेष तौर पर पहुंचे। इस मौके उन्होंने गुरुद्वारा साहब विखे नतमस्तक होकर गुरुद्वारा साहब के सुंदरीकरण का उद्घाटन किया। गुरुद्वारा साहब विखे बने स्कूल में सीबीएस करने का उद्घाटन किया गया। इस मौके मीडिया नाल गलबात करदे उन्होंने कहा कि पंजाबी मां बोली भाषा को केंद्र सरकार के वालों सीबीएसई के विचों बाहर करने की निंदा करदे उन्होंने कहा कि केंद्र सरकार पंजाबी गुरमुखी को अलोप करना चाहती है। असीं मोदी सरकार और एजुकेशन मंत्री को चिट्ठी लिखन जा रहे हैं। करतारपुर साहब लांघे लेके उन्होंने कहा कि सिखां बहुत ही तकलीफ के विच है। 70 साल बाद अरदासां दे नाल ये लांघा खुलिया सी। उन्होंने कहा कि कई बार असीं केंद्र सरकार नूं करतारपुर लांघा खोलण बारे लिख चुके हाँ और हुण भी 19 नवंबर गुरु साहब का गुरपुरब आ रहा है और फिर भी लांघा खोलण बारे केंद्र सरकार नूं बेनती कर रहे हैं। उन्होंने कांग्रेस सरकार नूं आड़े हथे लैंदा और बेअदबी के मुद्दे ते कहा कि बेअदबी तों बाद लोगों की मंग ते सीबीआई नूं जांच सौंप दित्ती सी, पर कांग्रेस सरकार ने इस तरह शो किया कि जिस तरह अकाली दल की सरकार ने बेअदबी कराई होवे। लोगों को गुमराह करके कांग्रेस ने अपनी सरकार बनाई है। जेकर कांग्रेस सरकार पौने पांच साल भी दोषियों नहीं फड़ सकी तो दोषियों को फड़ना चाहिए। कदे सिट बनाई जाती है बस सिर्फ सियासत ही की जा रही है। उन्होंने कहा कि कांग्रेस सरकार ICU वेंटिलेटर से चल रही है। नतमस्तक होके गुरु गोबिंद सिंह जी का शुकराना करती हैं जिन्होंने बख्शिश करके उस महान आत्मा बाबा जयपाल सिंह जी ने ताकत बख्शी, रूहानी शक्ति बख्शी। उन्होंने बतौर नगारची गुरु गोबिंद सिंह ने सेवा की, नगारा हाथ में दे के गुरु गोबिंद सिंह ने इतने उन्होंने भेजा। उस महान आत्मा भी नमस्कार करते। दूसरा ये गुरुद्वारा घोड़ियां वाला गुरुद्वारे के नाम उत्ते मशहूर है। लंबे समय तो यह गुरुद्वारा साहब सेवा करते आ रहे गुरमत के प्रचार प्रसार का। श्रोमणी गुरुद्वारा प्रबंधक कमेटी वालों इत्थे स्कूल खोलिया गया जिहड़ा कि पंजाब स्कूल एजुकेशन बोर्ड के नाल जुड़िया होया सी, एफिलिएटेड सी। इमारत जिहड़ी है गुरु घर की बड़ी पुरानी बनी हुई है। अज दीआं सहूलतां नूं मुख रखदिआं इमारत नूं नवें सिरे तो रेनोवेशन किया जा रही है। एयर कंडीशन की जाएगी, फॉल सीलिंग की जाएगी, संगत के सहयोग के नाल जिथे तकरीबन कोई 1 करोड़ के करीब रुपया सारा खर्च आएगा। इस तरह जो स्कूल है ये पंजाब स्कूल एजुकेशन बोर्ड नाल एफिलिएटेड सी। असी महसूस किया कि म्यारी विद्या देने वास्ते भावें सारिया उ बुक्स इतने काम कर रही हैं, सारिया उ पढ़ाई काम कर रही है, लेकिन लोगों के मन शौक होंगे कि असी CBSE पैटर्न से जड़िया किताबों का सिलेबस है वो पढ़ाया जाए। उन्होंने मुख रखद CBSE पैटर्न का ये स्कूल खोलिया जा रहा जिदे म्यारी एजुकेशन दी जाएगी। और ये खास करके जड़ा पटियाला साडा खालसा कॉलेज है वो अटैच किया गया कि उतों के प्रिंसीपल साहब उतों की जी बॉडी है लोकल बॉडी बनाई है वो इनू नाल मैनेज करेगी और चलाएगी। बहुत जल्दी यदि रेनोवेशन सारी होएगी, बहुत जल्दी यदि क्लासा शुरू की जाएगी अगले साल तो। ये साढ़े जी रीच है क्योंकि साढ़े को 85 के करीब साढ़े अदारे चल रहे हैं कॉलेज स्कूल, तो कई स्कूल साढ़े पंजाब स्कूल एजुकेशन बोर्ड के नाल, कई स्कूल CBSE भी है। और जेडे पंजाब स्कूल एजुकेशन बोर्ड है वो करके कई बच्चे स्कूलों में पढ़ नहीं आते। सो इस करके असी महसूस किया कि भावें उत्थे भी किताबा उ है पर अज की आधुनिक एजुकेशन वास्ते साडा जरूरी सीगा कि इनू असी नवें सिरों तैयार करिए। सो मैं समझती हाँ कि अज नाभा वासियों की जी बड़े चिर की मंग सी, लोगों की साडे वास्ते हुक्म सी, उन्हों असी पूरा करने वास्ते तुरे हैं। ये सारे काम वास्ते बाबा गुलजार सिंह जी ने असी नाल सेवा दी है, उन्होंने सहयोग लवेंगे, संगत को नाल लैके असी करांगे, जल्दी यदि कंप्लीशन जी की जाए। CBSE बोर्ड है जो तो पंजाब को जरूर इस बैक नहीं सकता, फिर क्यों SGPCS अपना रही है इस चीज़ को? CBSE ने जोड़ा पंजाबी जरूरी सब्जैक्ट नहीं रखा? नहीं, गल ए नहीं कि उन्होंने जरूरी नहीं रखा, गल बोर्ड की है भी उस बोर्ड के नाल असी एफिलिएट करा रहे हैं। स्कूलों में साडा भावें CBSE पढ़ावे जा ना पढ़ावे, साढ़े हर स्कूल के पंजाबी लाजमी है, हर स्कूल के गुरमत का जो सबजैक्ट है वह लाजमी है। असी धर्म प्रचारक साढ़ा धर्म अध्ययन का टीचर उत्थे बकायदा अपॉइंट करते हैं। सरकार धक्का कर रही है, सरकार गुरमुखी को अलोप कर रही है, पंजाबी खत्म कर रही है। सरकार को बेनती है भावें CBSE हो भावें कोई स्कूल हो उन्होंने पंजाबी लाजमी होनी चाहिए है, गुरमुखी लाजमी होनी चाहिए है, नहीं तो असं गुरु नाल टुट जाएंगे, मां बोली नाल टुट जाएंगे। सो असी तो केवल लोगों की जी मंग होंगी है कि CBSE के बच्चों
ਪੜ੍ਹਾ ਕੇ ਲੋਕ ਵੀ ਖੁਸ਼ ਹੁੰਦੇ ਹੈ ਪਰ ਸਾਡੀ ਜਿੱਥੇ ਤੱਕ ਪੰਜਾਬੀ ਦੀ ਗੱਲ ਹੈ ਸਾਡੇ ਕਿਸੇ ਸਕੂਲ ਵਿੱਚ ਪੰਜਾਬੀ ਅਲੋਪ ਨਹੀਂ ਹੋ ਸਕਦੀ ਨਾ ਗੁਰਮਤਿ ਅਲੋਪ ਸਕਦੀ ਹੈ ਉਹ ਹੋ ਸਕਦੀ ਹੈ ਨਾ ਧਰਮਾਂ ਦੇ ਆਨ ਟੀਚਰ ਅਲੋਪ ਹੋ ਸਕਦਾ ਸੋ ਪੱਕੇ ਤੌਰ ਦੇ ਉੱਤੇ ਸਾਡੀ ਇਹ ਪੱਕੀ ਹੈ CBSE ਪੜ੍ਹਾਏ ਜਾਂ ਨਾ ਪੜ੍ਹਾਏ ਅਸੀਂ ਪੜ੍ਹਾਵਾਂਗੇ ਇਸ ਸੰਬੰਧੀ ਤੁਸੀਂ ਕਿਸੇ ਉੱਪਰ ਜਿਹੜੇ ਕਿ ਬੀਜੇਪੀ ਦੇ ਦਿੱਤਾ ਉਹਨਾਂ ਨੂੰ ਮਿਲ ਸਕਦੇ ਜਿਵੇਂ CBSE ਨੇ ਜਿਵੇਂ ਪੰਜਾਬੀ ਦੇਖੋ ਜੀ ਅਸੀਂ ਪ੍ਰਧਾਨ ਮੰਤਰੀ ਜੀ ਨੂੰ ਚਿੱਠੀ ਲਿਖ ਰਹੇ ਹਾਂ ਅਸੀਂ ਉੱਥੋਂ ਦੇ ਐਜੂਕੇਸ਼ਨ ਨਾਲ ਸੰਬੰਧਿਤ ਟੀਚਰ ਮੰਤਰੀ ਨੂੰ ਲਿਖ ਰਹੇ ਹਾਂ ਤਾਂ ਜੋ ਇਹ ਜਿਹੜੀ ਹੈ ਪੰਜਾਬ ਦੀ ਖਾਸ ਕਰਕੇ ਜਿਹੜੀ ਆਵਾਜ਼ ਹੈ ਉਹ ਬਾਂਦਰਾ ਕੀਤੀ ਜਾਵੇ ਬੁਲੰਦ ਕੀਤੀ ਜਾਵੇ ਹਾਂਜੀ ਕਰਤਾਰਪੁਰ ਲਾਂਘੇ ਨੂੰ ਲੈ ਕੇ ਕਿਸ ਤਰ੍ਹਾਂ ਦੇ ਇਹ ਬੜੀ ਤਕਲੀਫ ਹੈ ਜੀ ਸਿੱਖਾਂ ਨੂੰ ਇਸ ਵੇਲੇ ਜਿਸ ਸ਼ਰਧਾ ਆਸਥਾ ਦੇ ਨਾਲ ਆਪਾਂ ਅਰਦਾਸ ਕਰਦੇ ਸੀ 70 ਸਾਲਾਂ ਬਾਅਦ ਉਹ ਅਰਦਾਸ ਸੁਣੀ ਨਹੀਂ ਕੋਈ ਨਹੀਂ ਉਸ ਅਰਦਾਸ ਸਦਕਾ ਲਾਂਘਾ ਖੁੱਲ੍ਹਾ ਮਾਣ ਮਿਲ ਗਿਆ ਕੇਂਦਰ ਸਰਕਾਰ ਨੂੰ ਕੇਂਦਰ ਸਰਕਾਰ ਨੂੰ ਮਾਣ ਮਿਲਿਆ ਅਤੇ ਇਸ ਤਰ੍ਹਾਂ ਲੱਗਾ ਕਿ ਜਿੱਦਾਂ ਉਹਨਾਂ ਨੇ ਸਾਡੀ ਰੀਝ ਪੂਰੀ ਕਰਤੀ 550 ਸਾਲਾਂ ਸੀ ਲੋਕਾਂ ਦੇ ਮਨ 'ਚ ਆਈ ਕਿ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਹੋਈ ਹੈ ਅਤੇ ਸਾਡੀ ਅਰਦਾਸ ਪੂਰੀ ਹੋਈ ਉਹਦੇ ਨਾਲ ਇਹ ਹੋਇਆ ਕਿ ਥੋੜ੍ਹੇ ਚਿਰ ਗਏ ਇੱਕ ਕੋਵਿਡ ਦੀ ਬਿਮਾਰੀ ਆਈ ਉਹਦਾ ਬਹਾਨਾ ਲਾ ਕੇ ਸੈਂਟਰ ਨੇ ਬੰਦ ਕਰ ਦਿੱਤਾ ਕੇਂਦਰ ਸਰਕਾਰ ਨੇ ਬਾਕੀ ਸਾਰਾ ਕੁਝ ਖੋਲ੍ਹ ਦਿੱਤਾ ਸਕੂਲ ਖੁੱਲ੍ਹ ਗਏ ਕਾਲਜ ਖੁੱਲ੍ਹ ਗਏ ਗੁਰਦੁਆਰੇ ਖੁੱਲ੍ਹ ਗਏ ਆਵਾਜਾਈ ਖੁੱਲ੍ਹ ਗਈ ਜਹਾਜ਼ ਖੁੱਲ੍ਹ ਗਏ ਲੇਕਿਨ ਅਫਸੋਸ ਹੈ ਕਿ ਅਜੇ ਕਰਤਾਰਪੁਰ ਦਾ ਲਾਂਘਾ ਨਹੀਂ ਖੁੱਲ੍ਹਿਆ ਜਦੋਂ ਕਿ ਸਾਡੇ ਜਥੇ ਅਟਾਰੀ ਦੇ ਬਾਰਡਰ ਰਾਹੀਂ ਜਾ ਰਹੇ ਹੈ ਜੇ ਅਟਾਰੀ ਦੇ ਬਾਰਡਰ ਰਾਹੀਂ ਜਾ ਸਕਦੇ ਹੈ ਤਾਂ ਕਰਤਾਰਪੁਰ ਸਾਹਿਬ ਜੀ ਦੀ ਉੱਥੋਂ ਦੇ ਬਾਰਡਰ ਰਾਹੀਂ ਕਿਉਂ ਨਹੀਂ ਜਾ ਸਕਦੇ ਸੋ ਅਸੀਂ ਪ੍ਰਧਾਨ ਮੰਤਰੀ ਜੀ ਨੂੰ ਬਹੁਤ ਵਾਰ ਲਿਖ ਚੁੱਕੇ ਹਾਂ ਫਿਰ ਅਸੀਂ ਵਾਰ ਵਾਰ ਲਿਖ ਰਹੇ ਹਾਂ ਕਿ 19 ਨਵੰਬਰ ਨੂੰ ਫਿਰ ਗੁਰੂ ਨਾਨਕ ਸਾਹਿਬ ਜੀ ਦਾ ਗੁਰਪੁਰਬ ਆ ਰਿਹਾ ਕਿਰਪਾ ਕਰੋ ਉੱਥੋਂ ਵੱਡਾ ਸੰਦੇਸ਼ ਮਿਲਿਆ ਸੀ ਕਿਰਤ ਕਰੋ ਨਾਮ ਜਪੋ ਅਤੇ ਵੰਡ ਕੇ ਛਕੋ ਸਭ ਤੋਂ ਵੱਡਾ ਸੰਦੇਸ਼ ਕਿਰਤ ਕਰਨ ਦਾ ਗੁਰੂ ਨਾਨਕ ਸਾਹਿਬ ਨੇ ਉੱਥੋਂ ਦਿੱਤਾ ਸੀ ਪ੍ਰਧਾਨ ਮੰਤਰੀ ਜੀ ਨੂੰ ਅਪੀਲ ਹੈ ਬੇਨਤੀ ਹੈ ਕਿ ਜਿਹੜੀ ਅਰਦਾਸ ਗੁਰੂ ਦੀ ਟੁੱਟ ਕੇ ਸਾਡੇ 'ਤੇ ਬਖਸ਼ਿਸ਼ ਹੋਈ ਸੀ ਉਹਨੂੰ ਫਿਰ ਦੁਬਾਰਾ ਖੋਲ੍ਹਿਆ ਜਾਵੇ ਇਹ 'ਚ ਸਿਆਸਤ ਨਾ ਕੀਤੀ ਜਾਵੇ ਲੋਕਾਂ ਨੂੰ ਧੋਖਾ ਨਾ ਕੀਤਾ ਜਾਵੇ ਸਰਕਾਰ ਹਿੰਦੁਸਤਾਨ ਦੀ ਨੂੰ ਕੀ ਇਤਰਾਜ਼ ਹੈ ਜੇ ਪਾਕਿਸਤਾਨ ਦੀ ਸਰਕਾਰ ਨੇ ਇਤਰਾਜ਼ ਨਹੀਂ ਕੀਤਾ ਤੇ ਸੋ ਇਸ ਕਰਕੇ ਇਹਨੂੰ ਜਲਦੀ ਖੋਲ੍ਹਣਾ ਚਾਹੀਦਾ 21 ਮਹੀਨੇ ਹੋ ਗਏ 21 ਮਹੀਨੇ ਹੋ ਚੁੱਕੇ ਲਗਾਤਾਰ ਜਿਹੜਾ ਲਾਂਘਾ ਬੰਦ ਹੈ ਫਿਰ ਇਸ 'ਤੇ ਸਿਆਸਤ ਕਿਉਂ ਹੋ ਰਹੀ ਹੈ ਸਾਰੇ ਪਤਾ ਨਹੀਂ ਜੀ ਇਹ ਤਾਂ ਹੁਣ ਭਾਰਤ ਸਰਕਾਰ ਦੱਸ ਸਕਦੀ ਅਸੀਂ ਤਾਂ ਵਾਰ ਵਾਰ ਅਪੀਲਾਂ ਕਰ ਰਹੇ ਹਾਂ ਚਿੱਠੀਆਂ ਪਾ ਰਹੇ ਹਾਂ ਵਾਰ ਵਾਰ ਅਸੀਂ ਕਹਿ ਰਹੇ ਹਾਂ ਈਵਨ ਇੱਥੋਂ ਤੱਕ ਕਿ ਉੱਥੇ ਜਾ ਕੇ ਲੋਕਾਂ ਨੇ ਅਰਦਾਸਾਂ ਵੀ ਕੀਤੀਆਂ ਨਾਲੇ ਇਹ ਕੋਈ ਨਵੀਂ ਤਾਂ ਹੁਣ ਗੱਲ ਨਹੀਂ ਕਰਨੀ ਇਹ ਤਾਂ ਖੁੱਲ੍ਹਾ ਹੀ ਸੀ ਖੁੱਲ੍ਹਿਆ ਰੋਕਿਆ ਹੋਇਆ ਸੋ ਉਹਨੂੰ ਜਲਦੀ ਸ਼ੁਰੂ ਕਰਨਾ ਚਾਹੀਦਾ ਇਸ 'ਤੇ ਵਾਰ ਵਾਰ ਅਪੀਲ ਹੀ ਕਰ ਸਕਦੇ ਜੀ ਸੈਂਟਰ ਨੇ ਫੈਸਲਾ ਲੈਣਾ ਅਤੇ ਜਿਹੜਾ ਸਾਡੀ ਮੈਂ ਤਾਂ ਇੱਕੋ ਗੱਲ ਕਹਿੰਦੀ ਹੈ ਕਿ ਪਾਕਿਸਤਾਨ 'ਚ ਐਂਟਰੀ ਸਾਡੀ ਹੋ ਰਹੀ ਅਟਾਰੀ ਬਾਰਡਰ ਤੋਂ ਹੁਣ ਫਿਰ ਗੁਰੂ ਨਾਨਕ ਸਾਹਿਬ ਜੀ ਦੇ ਪੁਰਬ 'ਤੇ ਜਾਣਾ ਨਨਕਾਣਾ ਸਾਹਿਬ ਜੱਥਾ ਜਾਣਾ ਸਾਰੇ ਗੁਰਦੁਆਰੇ 'ਚ ਘੁੰਮ ਕੇ ਆਉਣੇ ਪੰਜਾ ਸਾਹਿਬ ਘੁੰਮ ਕੇ ਆਉਣੇ ਹੈ ਬਾਕੀ ਥਾਵਾਂ 'ਤੇ ਘੁੰਮ ਆਉਣੇ ਵੀ ਕਰਤਾਰਪੁਰ ਵਿੱਚ ਕਿਉਂ ਇਸ ਤਰ੍ਹਾਂ ਜਿਹੜੀ ਰੁਕਾਵਟ ਪਾਈ ਜਾ ਰਹੀ ਬੀਬੀ 5 ਸਾਲ ਹੋ ਗਏ ਸਰਕਾਰ ਜਾਣ ਵਾਲੀ ਹੈ ਕਾਂਗਰਸ ਦੀ ਬੇਅਦਬੀ ਨੂੰ ਲੈ ਕੇ ਸਰਕਾਰ ਸੱਤਾ ਵਿੱਚ ਆਈ ਸੀ ਲੇਕਿਨ ਹਾਲੇ ਤੱਕ ਬੇਅਦਬੀ ਦੇ ਦੋਸ਼ਾਂ ਨੂੰ ਫੜ ਨਹੀਂ ਸਕੀ ਕੀ ਪੰਜਾਬ ਦੀ ਜਨਤਾ ਇਸ ਦੇ ਸਵਾਲ ਨਹੀਂ ਖੜਾ ਕਰੇਗੀ ਇਹ ਤੋਂ ਹੀ ਅਸੀਂ ਕਹਿ ਸਕਦੇ ਹਾਂ ਨਾ ਕਿ ਇਹਨਾਂ ਨੇ ਉਦੋਂ ਸਿਆਸਤ ਖੋਛੀ ਕੀਤੀ ਸੀ ਲੋਕਾਂ ਨੂੰ ਗੁੰਮਰਾਹ ਕੀਤਾ ਸੀ ਝੂਠ ਬੋਲਿਆ ਸੀ ਜੇ ਬੇਅਦਬੀ ਦਾ ਕਾਂਡ ਜਦੋਂ ਹੋਇਆ ਸੀ ਉਦੋਂ CBI ਨੂੰ ਇਨਕੁਆਇਰੀ ਦੇ ਦਿੱਤੀ ਸੀ ਲੋਕਾਂ ਨੇ ਕਹਿਣ ਦੇ ਉੱਤੇ ਲੋਕਾਂ ਨੇ ਮੰਗ ਕੀਤੀ ਸੀ CBI ਇਨਕੁਆਇਰੀ ਕਰੇ ਉਹ ਸਾਰੀਆਂ ਇਨਕੁਆਇਰੀਆਂ ਚੱਲ ਪਈਆਂ ਲੇਕਿਨ ਇਹਨਾਂ ਨੇ ਲੋਕਾਂ ਨੂੰ ਇੰਨਾ ਗੁੰਮਰਾਹ ਕਰ ਦਿੱਤਾ ਬੇਅਦਬੀ ਇਸ ਤਰ੍ਹਾਂ ਕਰ ਦਿੱਤਾ ਜਿੱਦਾਂ ਅਕਾਲੀ ਦਲ ਨੇ ਕਰਾਈ ਹੁੰਦੀ ਹੈ ਸ਼੍ਰੋਮਣੀ ਅਕਾਲੀ ਦਲ ਨੇ ਕਰਾਈ ਹੁੰਦੀ ਹੈ ਉਹ ਸਾਰਾ ਮਰਨ ਕਰਕੇ ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰ ਬਣਾਉਣੀ ਸੀ ਇਹਨਾਂ ਨੇ ਕਿ ਅਸੀਂ 2 ਮਹੀਨੇ 'ਚ ਹੱਲ ਕਰਾਂਗੇ 3 ਮਹੀਨਿਆਂ 'ਚ ਹੱਲ ਕਰ ਪੂਰੇ 4.5 ਸਾਲ ਬੀਤ ਗਏ ਆ ਜੇ ਇਹਨਾਂ ਨੇ ਹੱਲ ਕਰਨੀ ਹੁੰਦੀ ਤਾਂ ਹੱਲ ਹੋ ਜਾਂਦਾ ਕੋਈ ਦੋਸ਼ੀ ਅੱਜ ਤੱਕ ਨਹੀਂ ਲੱਭ ਸਕੇ ਦੋਸ਼ੀ ਲੱਭਣੇ ਚਾਹੀਦੇ ਹੈ ਇਹ ਸਾਡੀ ਬਦਕਿਸਮਤੀ ਹੈ ਕਿ ਸਰਕਾਰ ਨੇ ਕਹਿ ਕਹਿ ਕੇ ਲੋਕਾਂ ਨੂੰ ਸਗਾ ਬਿਨਾਂ ਮਤਲਬ ਤੋਂ ਪਰੇਸ਼ਾਨ ਕਰ ਦਿੱਤਾ ਅੱਜ ਵੀ ਜਿਹੜੀ ਕਦੀ ਇੱਕ ਕਮਿਸ਼ਨ ਬਣਦਾ ਕਦੀ ਸਿੱਟ ਬਣਦੀ ਹੈ ਔਰ ਜਿਹੜੀ ਰਿਪੋਰਟ ਕਰਦੇ ਹੈ ਹਾਈ ਕੋਰਟ ਵਗਾ ਕੇ ਮਾਰਦਾ ਕਿ ਇਹ ਤਾਂ ਇਕੱਲਾ ਸਿਆਸੀ ਕਰਨਾ ਹੈ ਇਹਦੇ ਸਿਆਸਤ ਕੀਤੀ ਗਈ ਹੈ ਇਹਦਾ ਮਤਲਬ ਕਿ ਸੀਰੀਅਸ ਨਹੀਂ ਹੈ ਸਰਕਾਰ ਕੋਈ ਉਹਨੂੰ ਇਸ ਗੱਲ ਦੀ ਚਿੰਤਾ ਨਹੀਂ ਹੈ ਉਹ ਕੇਵਲ ਲੋਕਾਂ ਨੂੰ ਗੁੰਮਰਾਹ ਕਰਕੇ ਆਪਣੀ ਕੁਰਸੀ ਬਚਾਉਣਾ ਚਾਹੁੰਦੀ ਹੈ ਅਤੇ ਕੁਰਸੀ 'ਤੇ ਪ੍ਰਾਪਤ ਕਰਨਾ ਚਾਹੁੰਦੇ ਹੈ ਪਰ ਜਿਹੜੀ ਸਰਕਾਰ ਉਸ ਵੇਲੇ ਬਣੀ ਉਹ ਗੁਟਕਾ ਸਾਹਿਬ ਦੀ ਸਹੁੰ ਖੜਕੇ ਖਾ ਕੇ ਬਣੀ ਸੀ ਲੋਕਾਂ ਨੇ ਵਿਸ਼ਵਾਸ ਗੁਟਕਾ ਸਾਹਿਬ ਦੀ ਸਹੁੰ 'ਤੇ ਕੀਤਾ ਸੀਗਾ ਨਾ ਕਿ ਕੈਪਟਨ 'ਤੇ ਕੀਤਾ ਸੀਗਾ ਸੋ ਉਹ ਗੁਟਕਾ ਸਾਹਿਬ ਦਾ ਜਿਹੜਾ ਧੋਖਾ ਕਰ ਸਕਦੇ ਲੋਕਾਂ ਨੇ ਸਹੁੰ ਖਾ ਕੇ ਅਤੇ ਹੁਣ ਅੱਜ ਜੋ ਮਰਜ਼ੀ ਕਹੀ ਜਾਣ ਅੱਜ ਕਿਸੇ ਨੇ ਨਹੀਂ ਮੰਨਣਾ ਅੱਜ ਬੜਾ ਕੁਛ ਕਹਿ ਰਹੇ ਆ ਉਹ ਜਦੋਂ 1 ਮਹੀਨਾ ਰਹਿ ਗਿਆ ਨਾ ਤਾਂ ਕੋਈ ਰੁਜ਼ਗਾਰ ਦੇ ਸਕਦੇ ਹੈ ਨਾ ਕੋਈ ਪੋਲਿਸੀ ਲਾਗੂ ਕਰ ਸਕਦੇ ਹੈ ਇਹ ਸਾਰੀ ਲੋਕਾਂ ਨੂੰ ਪਤਾ ਕਿ ਅੱਜ ਆਖਰੀ ਮਹੀਨੇ ਦੇ ਉੱਤੇ ਜੋ ਆਖਰੀ ਜਿਹਦਾ ਕਹਿੰਦੇ ICU ਵਿੱਚ ਵੈਂਟੀਲੇਟਰ 'ਤੇ ਪਈ ਹੋਈ ਸਰਕਾਰ ਜਿਹੜੀ ਹੈ ਅੱਜ ਕੀ ਕਰ ਸਕਦੀ ਗੁਰਕਾ ਸਾਹਿਬ ਦੀ ਸਹੁੰ ਖਾਣ ਵਾਲੇ ਤਾਂ ਚਲੇ ਗਏ ਜੀ ਕਾਂਗਰਸ ਛੱਡ ਕੇ ਸਾਰੇ ਵਿੱਚੇ ਸੀ ਜੀ ਜਿਹੜਾ ਹੋਮ ਮਿਨਿਸਟਰ ਹੈ ਉਹਨੇ ਤਾਂ ਅੱਗੇ ਹੋ ਕੇ ਫੜਾਇਆ ਸੀਗਾ
ਇਹ ਸਾਰੇ ਕੋਲ ਖੜੇ ਸੀਗੇ, ਹੋਮ ਮਿਨਿਸਟਰ ਨੇ ਹੀ ਅੱਗੇ ਹੋ ਕੇ ਫੜਾਇਆ ਸੀ ਸਿੱਧੂ ਸਾਹਿਬ। ਬੀਬੀ ਜੀ ਅਕਾਲ ਤਖਤ ਸਾਹਿਬ ਦੇ ਬਰਾਬਰ ਸੰਤਾਂ ਦਾ ਸਥਾਨ ਬਣਿਆ ਹੋਇਆ ਤੇ ਫੋਟੋ ਵੀ ਜਾਪ ਕੇ ਸੁਸ਼ੋਭਿਤ ਹੈ। 37 ਸਾਲ ਉਹਨਾਂ ਨੂੰ ਸ਼ਹੀਦ ਹੋਇਆ ਨੂੰ ਹੋ ਗਏ। ਸੰਤ ਜਰਨੈਲ ਸਿੰਘ ਦੀ ਗੱਲ ਕਰ ਰਿਹਾ ਜੀ, ਵੀ ਉਹਨਾਂ ਦੀ ਫੋਟੋ ਜੇ ਕੋਈ ਬੰਦਾ ਪੰਜਾਬ 'ਚ ਲਗਾਉਂਦਾ ਤਾਂ ਪੁਲਿਸ ਉਹਦੇ 'ਤੇ ਕਾਰਵਾਈ ਕਿਉਂ ਕਰਦੀ ਹੈ, ਜਦਕਿ ਸ਼੍ਰੋਮਣੀ ਕਮੇਟੀ ਨੇ ਵੀ ਉਹਨਾਂ ਨੂੰ ਸ਼ਹੀਦ ਐਲਾਨਿਆ ਹੋਇਆ। ਸਾਡੇ ਕੋਲ ਤਾਂ ਇੱਦਾਂ ਦੀ ਕੋਈ ਗੱਲ ਨਹੀਂ ਹੈ, ਲਗਾਤਾਰ ਜਿੱਥੇ ਵੀ ਫੋਟੋ ਲੱਗਦੀ ਹੈ ਜੀ ਪੁਲਿਸ ਵੱਲੋਂ ਰੋਕਿਆ ਜਾਂਦਾ ਹੈ। ਸਾਡੇ ਕੋਲ ਕਦੀ ਇੱਦਾਂ ਦੀ ਸ਼ਿਕਾਇਤ ਨਹੀਂ ਆਈ ਕਿ ਪੁਲਿਸ ਨੇ ਰੋਕਿਆ। ਦੇਖੋ ਲੋਕ ਸਾਰੇ ਲੋਕਾਂ ਨੇ ਗੁਰੂ ਕੇ ਲੰਗਰ ਹਾਲਾਂ 'ਚ ਵੀ ਲਾਈ ਹੈ, ਪੰਜਾਬ ਦੇ ਗੁਰੂ ਘਰਾਂ 'ਚ ਵੀ ਲਾਈ ਹੋਈ। ਨਹੀਂ, ਗੁਰੂ ਘਰਾਂ ਦੇ ਵਿੱਚ ਤਾਂ ਫੋਟੋ ਕੋਈ ਵੀ ਨਹੀਂ ਹੋਣੀ ਚਾਹੀਦੀ, ਮੈਂ ਸਾਫ਼ ਤੌਰ 'ਤੇ ਕਹਿੰਦੀ ਹਾਂ। ਜਿਹੜਾ ਗੁਰੂ ਘਰ ਹੈ ਜੀ, ਉੱਥੇ ਤਾਂ ਅਸੀਂ ਗੁਰੂ ਸਾਹਿਬਾਨਾਂ ਦੀ ਵੀ ਨਹੀਂ ਲਾਉਂਦੇ, ਕੇਵਲ ਗੁਰੂ ਗ੍ਰੰਥ ਸਾਹਿਬ ਹੁੰਦਾ। ਕਿਸੇ ਅਜਾਇਬ ਘਰ 'ਚ ਲਾ ਸਕਦੇ ਹਾਂ, ਪਾਸੇ 'ਤੇ ਲਾ ਸਕਦੇ ਹਾਂ, ਪਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਫੋਟੋ ਕਦੀ ਵੀ ਨਹੀਂ ਲਾਈ ਗੁਰਸਿੱਖੀ। ਗੁਰੂ ਘਰ ਦੇ ਬਾਹਰ ਵੀ ਲੱਗਦੀ ਹੈ ਜੀ, ਜੇਕਰ ਮੈਨੂੰ ਕੋਈ ਕਾਰਵਾਈ ਕਰਦੀ ਹੈ ਤਾਂ ਤੁਸੀਂ ਉਹਦੇ। ਨਾ, ਮੇਰੇ ਕੋਲ ਤਾਂ ਕਦੀ ਕੋਈ ਸ਼ਿਕਾਇਤ ਆਈ ਨਹੀਂ ਜੀ। ਜੇ ਆਈ ਹੋਵੇ ਤਾਂ ਮੈਂ ਕਹਿ ਸਕਦੀ। ਜੇ ਕੋਈ ਅਨੁਜੋਤ ਸਿੱਧੂ ਕਹਿ ਰਹੇ ਹਾਂ ਨਹੀਂ, ਜੇ ਕੋਈ ਜੇ ਦੀ ਗੱਲ ਬਾਅਦ 'ਚ ਹੁੰਦੀ ਹੈ, ਜਦੋਂ ਆਈ ਨਹੀਂ ਤਾਂ ਮੈਂ ਹੁਣ ਕੀ ਕਹਿ ਸਕਦੀ। ਤੁਸੀਂ ਪਿਛਲੇ ਦਿਨ ਬਿਆਨ ਦਿੱਤਾ ਜੀ, ਮੈਨੂੰ ਪ੍ਰਧਾਨ ਜੀ ਦੇ ਹੁਕਮ ਕਰਨਗੇ ਤਾਂ ਮੈਂ ਇਲੈਕਸ਼ਨ ਲੜੂੰਗੀ। ਤੁਸੀਂ ਇੰਟਰਸਟਿਡ ਹੋ ਇਲੈਕਸ਼ਨ ਲੜਨ 'ਚ ਜਾਂ ਸ਼੍ਰੋਮਣੀ ਕਮੇਟੀ ਬਣਾ ਸਕਦੇ ਹਾਂ? ਦੇਖੋ ਜੀ, ਇੱਕ ਬਣਨੀ ਕੋਈ ਨਹੀਂ, ਕੋਈ ਇਹਨੇ ਤਸੱਲੀ ਕਰਾ ਕੇ ਹਟਾ ਗਈ। ਦੇਖੋ, ਮੇਰੀ ਪੀਰ ਦਾ ਸਿਧਾਂਤ ਧੰਨ ਗੁਰੂ ਹਰਗੋਬਿੰਦ ਸਾਹਿਬ ਨੇ ਦਿੱਤਾ। ਹਮੇਸ਼ਾ ਜਿਹੜੀ ਸਿਆਸਤ ਜਾਂ ਰਾਜਨੀਤੀ ਹੈ ਨਾ ਜੀ, ਉਹ ਅਸੀਂ ਕੰਮ ਕਰਨ ਵਾਸਤੇ ਕਰਦੇ ਹਾਂ। ਸਰਕਾਰ ਦੀਆਂ ਪੋਲਿਸੀਜ਼ ਨੂੰ, ਸਰਕਾਰ ਦੀਆਂ ਸਹੂਲਤਾਂ ਨੂੰ ਲੋਕਾਂ ਤੱਕ ਪਹੁੰਚਾਉਣਾ, ਸਕੂਲ ਬਣਾਉਣੇ, ਕਾਲਜ ਬਣਾਉਣੇ, ਯੂਨੀਵਰਸਿਟੀਆਂ ਬਣਾਉਣੀਆਂ, ਗਲੀਆਂ ਬਣਾਉਣੀਆਂ, ਤਰੱਕੀ ਕਰਨੀ, ਡਿਵੈਲਪ ਕਰਨੀ, ਇਹ ਸਾਡਾ ਧਰਮ ਹੈ। ਔਰ ਜਿਹੜਾ ਬੰਦਾ ਸਿਆਸਤ ਵਿੱਚ ਆਉਂਦਾ, ਉਹਦਾ ਸਭ ਤੋਂ ਪਹਿਲਾਂ ਨੀਂਹ ਧਰਮ ਦੀ ਹੋਣੀ ਚਾਹੀਦੀ ਹੈ। ਧਰਮ ਅਤੇ ਰਾਜਨੀਤੀ ਸਿੱਖ ਦਾ ਇਕੱਠਾ ਹੈ, ਸਿੱਖਾਂ ਦਾ ਇਕੱਠਾ ਹੈ। ਤੁਸੀਂ ਜੋ ਮਰਜ਼ੀ ਕਰੀ ਜਾਓ, ਤੁਸੀਂ ਜਾਣ ਜਾਣ ਕੇ ਵੱਖਰਾ ਕਰਦੇ ਹੋ, ਰਾਜਨੀਤੀ ਵੱਖ ਹੋ ਜੇ, ਧਰਮ ਵੱਖ ਕਿਉਂ? ਇਸੇ ਲਈ ਤਾਂ ਕਾਤਲ ਪੈਦਾ ਹੋਣਗੇ, ਇਸੇ ਲਈ ਤਾਂ ਧੋਖੇ ਪੈਦਾ ਹੋਣਗੇ, ਇਸੇ ਲਈ ਤਾਂ ਲੋਕਾਂ 'ਤੇ ਜ਼ੁਲਮ ਹੋਏਗਾ, ਇਸੇ ਲਈ ਝੂਠੇ ਪਰਚੇ ਹੋਣਗੇ, ਇਹ ਤਾਂ ਲੁੱਟ ਹੋਏਗੀ, ਕਰਪਸ਼ਨ ਹੋਏਗੀ। ਜੇ ਤੁਸੀਂ ਇਹ ਗੱਲ ਕਹੋ ਨਾ, ਧਰਮ ਅਤੇ ਰਾਜਨੀਤੀ ਅਲੱਗ ਕਰਨੀ ਨਹੀਂ ਹੋਣੀ ਚਾਹੀਦੀ। ਮੈਂ ਸਦਾ ਹੀ ਚੋਣ ਲੜਦੀ ਆਈ ਹਾਂ। ਮੈਂ MLA ਸੀ ਜਦੋਂ ਮੈਂ ਪ੍ਰਧਾਨ ਬਣੀ ਸੀ। ਮਾਣਯੋਗ ਗੁਰਚਰਨ ਸਿੰਘ ਜੀ ਟੌੜਾ ਸਾਹਿਬ ਪ੍ਰਧਾਨ ਸੀ, ਉਹਨਾਂ ਨੇ MP ਦੀ ਚੋਣ ਵੀ ਲੜੀ, ਉਹਨਾਂ ਨੇ ਰਾਜ ਸਭਾ ਦੀ ਚੋਣ ਵੀ ਲੜੀ। ਸਾਡਾ ਧਰਮ ਅਤੇ ਸਿਆਸਤ ਇਕੱਠਾ ਹੈ। ਪਾਰਟੀ ਹੁਕਮ ਕਰੇ ਚੋਣ ਵੀ ਲੜਾਂਗੀ, ਪਾਰਟੀ ਹੁਕਮ ਕਰੇ ਸੇਵਾ ਕਰਾਂਗੀ। ਇਹ ਪਾਰਟੀ ਦਾ ਪਾਰਟੀ ਦੇ ਹੁਕਮ ਤੋਂ ਬਿਨਾਂ ਤੁਹਾਡਾ ਕੀ ਇੰਟਰਸਟ ਹੈ? ਮੇਰਾ ਇੰਟਰਸਟ ਹੈ ਮੇਰੀ ਅਤੇ ਪੀਰ ਦਾ ਸਿਧਾਂਤ ਬਹਾਲ, ਚੋਰੀ ਨਹੀਂ ਹੋ ਸਕਦੀ। ਤੁਸੀਂ ਪਹਿਲਾਂ ਨੰਬਰ 1 ਤੇ ਗੁਰੂ ਗ੍ਰੰਥ ਸਾਹਿਬ ਦੀ ਫਾਲਸ ਫਿਲਾਸਫੀ ਨੂੰ ਸਮਝੋ। ਆਪਾਂ ਗਾਂ ਯਾਰ ਪਟਿਆਲੇ AG ਵੱਲੋਂ ਜਿਹੜਾ ਹੈਗਾ ਅਸਤੀਫਾ ਦਿੱਤਾ ਗਿਆ, ਕਿਸ ਤਰ੍ਹਾਂ ਦੇਖਦੇ ਤੁਸੀਂ? ਦੇਖੋ, ਕਾਂਗਰਸ ਸਰਕਾਰ ਪਹਿਲਾਂ ਵੀ ਬਣੀ, ਕੋਈ ਰੁਜ਼ਗਾਰ ਨਹੀਂ ਦਿੱਤਾ ਚਹੇਤਿਆਂ ਨੂੰ ਅੰਦਰ ਵਾਲੀ, ਅੱਜ ਵੀ ਜੇ ਚੰਨੀ ਜੀ ਆਏ ਨੇ ਕੋਈ ਰੁਜ਼ਗਾਰ ਨਹੀਂ ਦੇਣਾ, ਨਾ ਦਿੱਤਾ ਹੀ ਹੈ, ਨਾ ਮੁਲਾਜ਼ਮਾਂ ਨੂੰ ਕੋਈ ਰਾਹਤ ਦਿੱਤੀ ਹੈ, ਕੇਵਲ ਆਪਣੇ ਮੰਤਰੀਆਂ ਆਪਣੇ MLA ਦੇ ਬੱਚਿਆਂ ਨੂੰ ਹੀ ਅੰਦਰ ਲਿਆਉਣ ਦੀ ਗੱਲ ਕਰਦੇ ਹੈ। ਸੋ ਅਸਤੀਫੇ ਦੇਣੇ ਨਾ ਦੇਣੇ ਇਹ ਸਰਕਾਰ ਹੁਣ ਜਾਣੇ ਨਾ ਜਾਣੇ, ਪਰ ਅਫਸੋਸ ਹੈ ਕਿ ਸਭ ਬੇਨਿਸਮੀਆਂ ਹੋ ਰਹੀਆਂ, ਸਭ ਕਾਨੂੰਨ ਤੋਂ ਬਾਹਰ ਜਾ ਕੇ ਹੋ ਰਿਹਾ, ਕਿਸੇ ਨੂੰ ਕੋਈ ਇਨਸਾਫ ਨਹੀਂ। ਆਵਾਜ਼ ਕੌਮ TV ਲਈ ਨਾਭਾ ਤੋਂ ਪੱਤਰਕਾਰ ਤਰੁਣ ਮਹਿਤਾ ਦੀ ਰਿਪੋਰਟ।